فیصل مسجد اسلام آباد. سنڈے اتوار 18 مارچ 2018. ٹھیک 12:30 دوپہر. سید وجیہ الحسن بخاری آف سیالکوٹ. آج میں اسلام آباد, میرا ایک شادی کے سلسلے چ مختصر جہا ٹرپ سی, وزٹ سی. میں تھوڑا وقت کڈ کے تو میں چلو اپنے شاہکار پاک دے دوستاں نوں جتنا میرے کو ہو سکتا ہے فیصل مسجد ہی میں تھانوں سیر کراواں. میری مختصر جی فیملی بھی میرے نال ہے, لیکن میں انہوں نے کہا کہ تسی اپنے طور سے جاؤ تو دیکھو. فیملی دے لوگ جنوں پنجابی جی کہندے نے پچ مارنا, اے نہ کرو تے او نہ کرو تے جلدی کرو. میں کہا جی تسی اپنے طور سے جاؤ تو مینوں تسی اپنے طور سے دیکھن دیو, تو موبائل سے جد کانٹیکٹ کر لیں گے تو واپس چلے جائیں گے, مینو اپنی نظر نال دیکھیں گے. تو جس طرح پھر میرے کو ہو سکے گا جتنے جو جو کچھ مینو نظر آ رہے ہیں. پیچھے ہے مرغزار دیاں پہاڑیاں نے, تلفظ میرا حال مرغزار ہے. اے ایک میرے سے خرابی ہے کہ لفظ میں بول رہا ہوں نا, فرض کرو مرغزار تو میں کیمرہ بیک وال لے گیا. اصولن ہے کہ اس وقت مینو کیمرہ انہیں پہاڑیاں تو رکھنا چاہیے. اس قسم دیا غلطیاں میرے کو ہوندیاں. دوسرا ہے گاوے کہ کوئی سکرپٹڈ نہیں ہوتا میرا بولنا, یا میں کوئی پلاننگ کیتی ہوئے پہلے, اس واسطے بھی غلطیاں ہوندیاں نے. ایس سین ایس جو میں دیکھ رہا وہی تسی دیکھ رہے ہو. تو ہوں میں بجائے ہے بولاں کہ دیکھو جی یہ مینار ہے, وہ پہاڑی ہے, فلانا وہ بندہ جا رہا ہے, انہیں کوئی ناریل گریاں ویچ رہے ہیں, وہ تو سی دیکھو. میں اپنے حساب نال جو میرے منہ چاہتا ہے میں بولنا, وہ اگر کوئی تمہیں گل بری لگے تو معذرت, اچھی لگے تو بڑی اچھی گل ہے. یہ ضیاء الحق صاحب دا مزار ہے جی. میرا خیال ہے کہ چونکہ رستے تمہیں میں وہ بھی دکھاؤں. تے میں جتی اتاراں گا پہلے. السلام علیکم یا اہل القبور, قبروں والوں آپ پر سلامتی ہو. آپ لوگ ہم سے پہلے چلے آئے, جلد ہی ہم بھی آپ سے ملنے والے ہیں. صدر پاکستان
چیف آف آرمی اسٹاف جنرل محمد ضیاء الحق شہید بن محمد اکبر علی 3 محرم الحرام 1409 ہجری بامطابق 17 اگست 1988 بروز بدھ بیٹا جی سر شکریہ میری چونکہ جتی ادھر سی میں اس وقت سے واپس ضیاء الحق صاحب ساڈی پاکستان دی تاریخ دی ایک متنازعہ شخصیت نے انہاں دے چاہنے والے بھی کافی نے تے مخالفت کرن والے بھی کافی نے ظاہر ہے انہوں نے اپنے وقت جو بھی ہے ذوالفقار علی بھٹو صاحب دے نال یا جو بھی ہے لیکن میں اپنے خیالات جس طرح ظاہر ہے ہر انسان دی طرح میرا بھی ایک مخصوص عقیدہ ہے ایمان ہے اس طرح میرے بھی مخصوص خیالات ہے نا لیکن چونکہ میرے ویکھن والے مختلف خیالات دے لوگ نے مختلف مذاہب دے لوگ نے تو میں اس چیز کا خیال رکھنا میرے کسی لفظ تو کسی کی دل آزاری نہ ہوئے میں کسی بھی عقیدے تے دین تے کدی بھی تنقید نہیں کیتی بلکہ میں کہنا کہ دنیا چ ہزاراں عقیدے نے لکھاں تے انہاں چ ایک میرا بھی ہے اصل جج اللہ تعالیٰ وہی انصاف کرتا ہے وہی ہے مسئلہ پہندا جدو اسی خود جج بن جانے ہاں اپنے آپ نو اسی پورے 100 نمبر دے کے تے ہاتھ وچ ڈنڈا پھڑ لینے ہاں اس واسطے یہ فیصلے اللہ تعالیٰ دے چھوڑنے چاہیے اسی ایک پیپر دے رہے ہیں یہ اللہ تعالیٰ نے مارکنگ لانی ہے کہ کتنے نمبر نے اسی تسی زیادہ تو زیادہ کوشش ہے کر سکنے کہ صفائی دے نمبر کم از کم ضرور لئیے صفائی دے نمبر تو مراد ہے وے کہ ساڈے زمانے چ پیپر ہوندا سی تے اُدے چ لکھیا ہوندا سی کہ صفائی کے 5 نمبر علیحدہ ملیں گے تو وہ ایک واری بے شک ہے تو تسی بھی سنیا ہوئے گا لطیفہ لیکن گل وہ جڑی ویلے دی پھل موسم دا تو گل جڑی پھر وقت دے نال مناسبت نال فٹ ہوئے صفائی دا سی کہ ایک لڑکے نے بالکل خالی پیپر دے دیتا تو جس ویلے پیپر کلاس نو ملے تو وہ 0
ਜਿਹਨੂੰ ਅਸੀਂ ਪੰਜਾਬੀ 'ਚ ਆਂਡਾ ਕਹਿੰਦੇ ਸਾਂ ਆਪਣੇ ਵਕਤ 'ਚ, ਹੁਣ ਨਹੀਂ ਪਤਾ ਹੈ ਇਸਤਲਾਹ ਬੋਲੀ ਜਾਂਦੀ ਹੈ ਕਿ ਨਹੀਂ। ਜਿਹਨੂੰ ਕਿਸੇ ਨੂੰ ਜ਼ੀਰੋ ਮਿਲਣਾ ਤਾਂ ਅਸੀਂ ਸਾਰਿਆਂ ਦੋਸਤਾਂ ਨੇ ਕਹਿਣਾ ਲੈ ਤੈਨੂੰ ਮਾਸਟਰ ਸਾਹਿਬ ਨੇ ਆਂਡਾ ਦਿੱਤਾ ਹੈ ਅਤੇ ਹੁਣ ਤੂੰ ਤਲ ਕੇ ਖਾ। ਅਤੇ ਉਸ ਲੜਕੇ ਨੂੰ ਵੀ ਆਂਡਾ ਮਿਲਿਆ ਅਤੇ ਉਹ ਮਾਸਟਰ ਕੋਲ ਗਿਆ, ਕਹਿੰਦਾ ਮਾਸਟਰ ਸਾਹਿਬ ਇਹ ਕੀ? ਉਹ ਕਹਿੰਦਾ ਜ਼ੀਰੋ, ਤੁਸੀਂ ਮੈਨੂੰ ਆਂਡਾ ਕਿਉਂ ਦਿੱਤਾ? ਕਹਿੰਦਾ ਤੂੰ ਲਿਖਿਆ ਨਹੀਂ ਕੁਛ ਨੇ? ਅਤੇ ਕਹਿੰਦਾ ਕਮ ਅਜ਼ ਕਮ ਮੈਨੂੰ ਸਫਾਈ ਦੇ 5 ਨੰਬਰ 'ਤੇ ਦਿਓ ਨਾ। ਇਹੀ ਮੈਂ ਕਹਿ ਰਿਹਾ ਸਾਂ ਕਿ ਅਸੀਂ ਇਸ ਦੁਨੀਆਂ 'ਚ ਪੇਪਰ ਦੇ ਰਹੇ ਹਾਂ, ਮਾਰਕਿੰਗ ਅੱਲਾਹ ਤਾਲਾ ਨੇ ਕਰਨੀ ਹੈ, ਸਾਡੇ ਕਿਹੋ ਜਿਹੇ ਅਮਾਲ ਨੇ ਇਹ ਅੱਲਾ ਹੀ ਜਾਣਦਾ। ਜ਼ਿਆਦਾਤਰ ਤਾਂ ਅਸੀਂ ਲੋਕਾਂ ਨੇ ਨਕਾਬ ਪਾਏ ਦੇ ਨੇ, ਬਾਹਰੋਂ ਅਸੀਂ ਕੁਛ ਹਾਂ ਅਤੇ ਅੰਦਰ ਕੁਛ ਹਾਂ। ਸਾਨੂੰ ਕਮ ਅਜ਼ ਕਮ ਸਫਾਈ ਦੇ ਨੰਬਰ ਜ਼ਰੂਰ ਹਾਸਲ ਕਰਨੇ ਚਾਹੀਦੇ ਨੇ, ਸਫਾਈ ਦੇ ਨੰਬਰ ਨੇ, ਕਿਸੇ ਦੀ ਦਿਲ ਆਜ਼ਾਰੀ ਨਾ ਹੋਵੇ। ਕਿਸੇ ਯਤੀਮ ਦੇ ਸਿਰ 'ਤੇ ਹੱਥ ਰੱਖਦੇ ਹੋ, ਕਿਸੇ ਗਰੀਬ ਦੀ ਮਦਦ ਕਰਦੇ ਹੋ, ਆਪਣੇ ਜ਼ਬਾਨ ਨਾਲ, ਹੱਥ ਨਾਲ, ਕਲਮ ਨਾਲ ਕਿਸੇ ਨੂੰ ਤਕਲੀਫ ਨਾ ਪਹੁੰਚਾਈਏ। ਸਾਰੀ ਦੁਨੀਆ ਦੇ ਦੀਨ ਮਜ਼ਹਬ, ਉਹਨਾਂ ਦੇ ਪੇਸ਼ਵਾ ਮਾਨੀ ਪੈਗੰਬਰ ਸਭ ਨੇ ਇਨਸਾਨੀਅਤ ਨਾਲ ਮੁਹੱਬਤ ਦੀ ਤਲਕੀਨ ਕੀਤੀ ਹੈ। ਸਾਨੂੰ ਉਹਨਾਂ ਨੰਬਰਾਂ ਵੱਲ ਧਿਆਨ ਕਰਨਾ ਚਾਹੀਦਾ। ਕਿਸੇ ਦੀਆਂ 3 ਬੱਚੀਆਂ ਨੇ ਤਾਂ ਉਹਨੂੰ ਉਹਨਾਂ ਬਸ਼ਾਰਤਾਂ 'ਤੇ, ਜਾਂ 2 ਵੀ ਨੇ ਹੋਣਾ ਚਾਹੀਦਾ ਕਿ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਉਹਨੂੰ ਜੰਨਤ ਦੀ ਬਸ਼ਾਰਤ ਦਿੱਤੀ ਕਿ ਤੂੰ ਅਗਰ ਪਿਆਰ ਮੁਹੱਬਤ ਨਾਲ ਉਹਨਾਂ ਨੂੰ ਪਾਲੇਂਗਾ, ਅੱਛੀ ਤਾਲੀਮ ਦੇ ਕੇ ਆਪਣੇ ਫਰਜ਼ ਤੋਂ ਹੋਏਗਾ ਤਾਂ ਤੈਨੂੰ ਇਨਸ਼ਾਅੱਲਾ ਜੰਨਤ ਮਿਲੇਗੀ। ਕੁਛ ਇਨਾਮ ਸਾਡੀਆਂ ਕਈ ਸਕੀਮਾਂ 'ਚ ਇਨਾਮ ਨੇ ਅਸੀਂ ਨਹੀਂ ਲੈਂਦੇ, ਉਹ ਜ਼ਾਇਆ ਜਾਂਦੇ ਹਨ ਜਾਂ ਅਸੀਂ ਠੁਕਰਾਉਂਦੇ ਹਾਂ। ਅਤੇ ਕਈ ਮੈਂ ਦੇਖੇ ਆ ਉਹ ਲੋਕ ਨੇ ਜਿਹੜੇ ਮੂੰਹ ਕਹਿਣਗੇ ਕਿ ਅਲਾਮੀਆਂ ਨੇ ਸਾਨੂੰ ਕੁੜੀਆਂ ਕਿਉਂ ਦੇ ਦਿੱਤੀਆਂ, ਮੁੰਡੇ ਕਿਉਂ ਨਹੀਂ ਦਿੱਤੇ, ਜਾਂ ਉਹ ਤਾਂ ਮੈਂ ਕਹਿੰਦਾ ਕਿ ਉਹ ਤਾਂ ਫਿਰ ਆਪਣਾ ਇਨਾਮ ਵਾਪਸ ਕਰ ਰਹੇ ਨੇ। ਇਹ ਸਾਰੀ ਤਮਹੀਦ ਮੈਂ ਕੀਤੀ ਹੈ ਕਿ ਜ਼ਿਆਉਲ ਹੱਕ ਸਾਹਿਬ ਦੇ ਮੁਤਲਕ ਮੈਂ ਜੋ ਕਮੈਂਟਸ ਮੇਰੇ ਆਪਣੇ ਨੇ ਉਹ ਮੈਂ ਆਪਣੇ ਦਿਲ 'ਚ ਰੱਖੇ ਨੇ। ਵੈਸੇ ਵੀ ਖਿਆਲਾਤ ਦੀ ਤਬਦੀਲੀ, ਚੇਂਜ ਆਫ ਮਾਇੰਡ ਜ਼ਿੰਦਗੀ ਦਾ ਹਿੱਸਾ ਹੈ। ਦੂਸਰਾ, ਜਿਹੜਾ ਬੰਦਾ ਦੁਨੀਆ 'ਚੋਂ ਚਲਾ ਜਾਏ ਉਹਦਾ ਮਾਮਲਾ ਅੱਲਾਹ ਦੇ ਨਾਲ ਹੈ। ਅੱਲਾਹ ਤਾਲਾ ਜਾਣੇ, ਹੋ ਸਕਦਾ ਮੈਂ ਅਤੇ ਬਾਕੀ ਆ ਕਿ ਆਪਣੇ ਅਮਾਲ ਦੇਖਣ ਵਾਸਤੇ ਆਪਣਾ ਗਰੀਬਾਂ ਨਹੀਂ ਕਾਫੀ, ਦੂਜੇ ਦਾ ਮੈਂ ਕਿਉਂ ਦੇਖਾਂ, ਆਪਣੀ ਸਿਆਹੀ ਉਹੀ ਕਾਫੀ। ਮੈਂ ਹੁਣ ਫੋਨ ਸੁਣਨਾ ਜੀ। ਹਾਂਜੀ, ਹੈਲੋ, ਵਾਲੇਕੁਮ ਸਲਾਮ। ਮੈਂ ਇਸ ਵੇਲੇ ਫੈਸਲ ਮਸਜਿਦ ਬਣਾ ਰਿਹਾ ਵਾਂ, ਤਦੀ ਮੈਂ ਕੱਟ ਦਿੱਤਾ ਸੀ। ਚਲੋ ਕੋਈ ਨਹੀਂ, ਹਾਂ ਹੋ ਗਈ ਤੁਹਾਡੀ ਸੀਟ। ਹਾਂਜੀ, ਅਤੇ ਉਹ ਮੈਂ ਇਹਨਾਂ ਕੋਲੋਂ ਲੱਗ ਗਾ ਹਮਾਦ ਵਗੈਰਾ ਕੋਲੋਂ, ਮੈਂ ਕਿਹਾ ਤੁਸੀਂ ਆਪਣੇ ਤੌਰ 'ਤੇ ਦੇਖੋ ਅਤੇ ਮੈਨੂੰ ਆਪਣੇ ਤੌਰ 'ਤੇ ਕੰਮ ਕਰੋ। ਅਤੇ ਹੋਰ ਨਹੀਂ, ਇਨਸ਼ਾਅੱਲਾ ਫਿਰ ਕਦੀ ਉਸ ਪਾਸੇ ਵੀ ਚੱਕਰ ਲੱਗੇਗਾ, ਹੁਣ ਸਾਡਾ ਆਪਣਾ ਪ੍ਰੋਗਰਾਮ ਹੈ ਨਾ। ਨਹੀਂ ਨਹੀਂ, ਸਾਡਾ ਹੁਣ ਅਸੀਂ 4:45 ਡਰਾਈਵਰ 'ਤੇ ਵੀ ਪਹੁੰਚਣਾ ਨਾ, 4:45। ਹਾਂ, ਇੱਥੋਂ ਅਗਰ ਵਕਤ ਮਿਲੇਗਾ ਤਾਂ ਸ਼ਾਇਦ ਚਿੜੀਆ ਘਰ, ਮੁਰਗਜ਼ਾਰ ਚਿੜੀਆ ਘਰ ਚਲੇ ਜਾਏ, ਡਿਪੈਂਡ ਕਰਦਾ ਟਾਈਮ ਦੇ ਉੱਤੇ। ਅੱਛਾ, ਚਲੋ ਠੀਕ ਹੈ, ਓਕੇ ਜੀ, ਅਸਲਾਮ ਅਲੈਕੁਮ। ਲਓ ਜੀ, ਮੈਂ ਇੱਥੇ ਸ਼ਾਇਦ ਮੈਨੂੰ ਰੋਕਣ, ਮੈਂ ਪਹਿਲੇ ਪਤਾ ਕਰਾਂਗਾ ਕਿ ਇੱਥੇ ਮੂਵੀ ਦੀ ਇਜਾਜ਼ਤ ਹੈ ਕਿ ਨਹੀਂ, ਬਜਾਏ ਕਿ ਮੈਨੂੰ ਅਗਰ ਜਿਤਨੀ ਮੈਂ ਬਣਾਈ ਹੈ ਉਤਨੀ ਤਾਂ ਕਿਸੇ ਨੇ ਮੈਨੂੰ ਰੋਕਿਆ ਨਹੀਂ। ਲੇਕਿਨ ਬਹਰਹਾਲ
ਮੈਂ ਪਹਿਲੇ ਸਾਈਡਾਂ ਤੋਂ ਦੇਖਣਾ ਚਾਹੁੰਦਾ ਵਾਂ। ਫੈਸਲ ਮਸਜਿਦ ਦੀ ਤੁਸੀਂ ਵੈਸੇ ਵੀ ਯੂਟਿਊਬ 'ਤੇ ਦੇਖੀਆਂ ਹੋਣਗੀਆਂ। ਲਿਖਿਆ ਤਾਂ ਜੀ ਮਸਜਿਦ ਮੈਂ ਫੋਟੋ ਔਰ ਵੀਡੀਓ ਬਣਾਉਣਾ ਸਖਤ ਮਨਾ, ਖਿਲਾਫ ਵਰਜ਼ੀ ਕੀ ਸੂਰਤ ਮੈਂ ਕੈਮਰਾ ਜ਼ਬਤ ਕਰ ਲਿਆ ਜਾਏਗਾ। ਅਤੇ ਮੇਰਾ ਖਿਆਲ ਇੱਕ ਇਹ ਹੈ ਕਾਨੂੰਨ ਦੀ ਖਿਲਾਫ ਵਰਜ਼ੀ ਨਹੀਂ ਕਰਨੀ ਚਾਹੀਦੀ, ਇਸ ਵਾਸਤੇ ਮੈਂ ਅੰਦਰ ਉਹਦੀ ਮੂਵੀ ਨਹੀਂ ਬਣਾਵਾਂਗਾ। ਬਾਹਰੋਂ ਹੀ ਲੋਕ ਬਣਾ ਰਹੇ ਨੇ, ਇਹੀ ਮਾਹੌਲ ਤੁਹਾਨੂੰ ਮੈਂ ਦਿਖਾ ਦਿੰਦਾ। ਅੰਦਰ ਦੀ ਤੁਸੀਂ ਜਿਹੜੀ ਕੋਈ ਆਫੀਸ਼ਲ ਸਰਕਾਰੀ ਹੋਏਗੀ ਫੈਸਲ ਮਸਜਿਦ ਦੀ ਉਹ ਤੁਸੀਂ ਦੇਖੋ। ਵੈਸੇ ਵੀ ਜਿਹੜੀ ਚੀਜ਼ ਯੂਟਿਊਬ 'ਤੇ ਚਲੀ ਜਾਏ ਉਹਦਾ ਪਬਲਿਕ ਪ੍ਰੋਪਰਟੀ ਹੋ ਜਾਂਦੀ ਹੈ, ਉਹ ਇੱਕ ਸਬੂਤ ਵੀ ਹੋ ਜਾਂਦਾ ਕਿ ਤੁਸੀਂ ਇਹ ਕਾਨੂੰਨ ਦੀ ਖਿਲਾਫ ਵਰਜ਼ੀ ਕਰ ਰਹੇ ਹੋ। ਉਹ ਇਸ ਵਾਸਤੇ ਆਹ ਬੈਲ ਮੁਝੇ ਮਾਰ ਕੱਲ੍ਹ ਨੂੰ ਜਿਨ੍ਹਾਂ ਨੇ ਲਿਖਿਆ ਦਾ ਉਹੀ ਕਹਿੰਦੀ ਹੈ ਤੁਸੀਂ ਕਿਉਂ ਬਣਾਈ ਹੈ। ਆਦਮੀ ਦੀ ਪੋਜੀਸ਼ਨ ਵੀ ਫਰਕ ਹੀ ਇਹਦਾ ਡਿਜ਼ਾਇਨ ਵੀ ਵੈਸੇ ਬਾਹਰੋਂ ਜ਼ਿਆਦਾ ਖੂਬਸੂਰਤ ਹੈ। ਇਹ ਹੁਣ ਮੈਂ ਚੱਲਦਾ ਚੱਲਦਾ ਥੋੜ੍ਹਾ ਜਿਹਾ ਤੁਹਾਨੂੰ ਰੌਣਕ ਦਿਖਾਉਂਦਾ ਉਸ ਸਾਈਡ 'ਤੇ ਜਾਵਾਂਗਾ। ਅੰਦਰ ਮੈਂ ਕੈਮਰਾ ਲੈ ਕੇ ਨਹੀਂ ਜਾਵਾਂਗਾ, ਉਹ ਤੁਹਾਨੂੰ ਮੈਂ ਪੜਾ ਦਿੱਤਾ। ਲਓ ਜੀ ਮੈਂ ਇਹਨੂੰ ਇਖਤਤਾਮ ਪਰ ਲਿਆ ਰਿਹਾ, ਐਂਡ ਕਰ ਰਿਹਾ। ਦੋ ਤਿੰਨ ਮਿੰਟ ਮੈਂ ਕੋਸ਼ਿਸ਼ ਕਰਨਾ ਕਿ ਬੈਕ ਵੱਲੋਂ ਵੀ ਮੈਂ ਇਹਦੀ ਬੈਕ ਸਾਈਡ ਵੀ ਦੇਖੀ ਹੈ। ਜੈਸਾ ਕਿ ਮੈਂ ਤੁਹਾਨੂੰ ਉਹ ਬੋਰਡ ਪੜ੍ਹ ਕੇ ਸੁਣਾਇਆ ਕਿ ਬਾਦਸ਼ਾਹ ਫੈਸਲ ਮਸਜਿਦ, ਮੇਰੇ ਮੂੰਹ 'ਚੋਂ ਬਾਦਸ਼ਾਹੀ ਮਸਜਿਦ ਨਿਕਲ ਜਾਂਦਾ। ਖੈਰ ਇਹ ਵੀ ਸ਼ਾਹੀ ਮਸਜਿਦ ਹੀ ਅਸੀਂ ਕਹਾਂਗੇ ਕਿਉਂਕਿ ਸ਼ਾਹ ਫੈਸਲ ਆਪ ਸਾਊਦੀ ਅਰੇਬੀਆ ਉਹਨਾਂ ਦੇ ਨਾਂ ਤੋਂ ਮਨਸੂਬ ਹੈ। ਬਹਰਹਾਲ ਉਹ ਇਹਦੀ ਇਨਰ ਸਾਈਡ ਵੱਲ ਇਜਾਜ਼ਤ ਨਹੀਂ ਮੂਵੀ ਬਣਾਉਣ ਦੀ, ਇਸ ਵਾਸਤੇ ਵਾਕਿੰਗ ਅਰਾਊਂਡ ਫੈਸਲ ਮਸਜਿਦ। ਮੈਂ ਉਹਨਾਂ ਦੀ ਮਾਹੌਲ ਦੇਖ ਲਿਆ ਤੁਸੀਂ, ਮੈਂ ਇਹਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰਨਾ ਬੈਕ ਸਾਈਡ ਦੇ ਉੱਤੇ ਇਹਨੂੰ ਮੈਂ ਐਂਡ ਕਰਦੇ ਹਾਂ। ਅੱਛਾ ਇਹ ਹੋਸਟਲ ਹੈ ਕੀ ਹੈ? ਅੱਛਾ ਇਹਦਾ ਯੂਨੀਵਰਸਿਟੀ ਦਾ। ਅੱਛਾ ਇਹ ਬੈਨ ਅਲ ਅਕਵਾਮੀ ਇਸਲਾਮੀ ਯੂਨੀਵਰਸਿਟੀ ਹੈ ਜੀ।
ਇੰਟਰਨੈਸ਼ਨਲ ਹਾਂਜੀ ਇਹਦੀ ਹੁਣ ਤੁਹਾਨੂੰ ਥੋੜ੍ਹੀ ਜਿਹੀ ਝਲਕ ਦਿਖਲਾ ਕੇ ਇਹ ਹੋਸਟਲ ਹੈ ਬੋਇਜ਼ ਹੋਸਟਲ ਠੀਕ ਮੌਸਮ ਬਹਾਰ ਸ਼ੁਰੂ ਹੋ ਗਿਆ ਜੀ ਮੌਸਮ ਬਹਾਰ ਮੈਂ ਹਾਂ ਸ਼ੁਰੂ ਹੋ ਗਿਆ ਫੁੱਲਾਂ ਦਾ ਮੌਸਮ ਇਹ ਨਜ਼ਰਾਂ ਸਿਆਲਕੋਟ ਹਾਂ ਨਜ਼ਰਾਂ ਨੂੰ ਵੀ ਅੱਛਾ ਲੱਗਦਾ ਜੀ ਇਹ ਨਜ਼ਰਾਂ ਦੀ ਸਮਝ ਲਓ ਖੁਰਾਕ ਹੈ ਸਬਜ਼ਾ ਲਓ ਜੀ ਹੁਣ ਇੱਥੋਂ ਮੈਂ ਬੈਕ ਸਾਈਡ ਤੋਂ ਉਹਨੂੰ ਫੈਸਲ ਮਸਜਿਦ ਨੂੰ ਵੀ ਅਲਵਿਦਾ ਕਹਾਂਗਾ ਅਤੇ ਤੁਹਾਨੂੰ ਵੀ ਫੈਸਲ ਮਸਜਿਦ ਦੇ ਮੀਨਾਰ ਦਰਖਤਾਂ 'ਚ ਛੁਪ ਗਏ ਨੇ ਅਤੇ ਮੈਂ ਇਹ ਗੈਸਟ ਹਾਊਸ ਸੀ ਜਿਹਦਾ ਮੈਂ ਗੇਟ ਦਾ ਲਿਆ ਲਿਖਿਆ ਦਾ ਦਾਵਤ ਦਾਵਾ ਗੈਸਟ ਹਾਊਸ ਦਾਵਾ ਅਕੈਡਮੀ ਲੇਕਿਨ ਬਹਰ ਹਾਲ ਹੈ ਉਹ ਜਿਹੜਾ ਗਾਰਡ ਸੀ ਕਹਿੰਦਾ ਹੋਸਟਲ ਇਹ ਗੈਸਟ ਹਾਊਸ ਪਲੱਸ ਹੋਸਟਲ ਲਓ ਜੀ ਮੈਂ ਹੁਣ ਤੁਹਾਡੇ ਸਾਰਿਆਂ ਕੋਲੋਂ ਇਜਾਜ਼ਤ ਲਾਂਗਾ ਸੈਯਦ ਵਜੀਬ ਲਸਨ ਬੁਖਾਰੀ ਨੂੰ ਤੁਸੀਂ ਇਜਾਜ਼ਤ ਦਿਓ ਅੱਲਾ ਹਾਫਿਜ਼।